ਹਾਂਜੀ, ਸਵਾਗਤ ਕਰਦਾ ਮੈਂ ਤੁਹਾਡਾ ਸਾਰਿਆਂ ਦਾ ਆਪਣੇ YouTube ਚੈਨਲ ਦੇ ਉੱਤੇ। ਗਾਈਜ਼, ਅੱਜ ਦੀ ਜਿਹੜੀ ਮੈਂ ਵੀਡੀਓ ਅਪਲੋਡ ਕਰਨ ਜਾ ਰਿਹਾ ਉਹ ਕੋਈ ਗੇਮ ਪਲੇ ਵੀਡੀਓ ਨਹੀਂ ਹੈਗੀ PUBG ਦੀ। ਇਹਦੇ ਵਿੱਚ ਮੈਂ ਇੱਕ ਸਕਿੱਟ ਪੇਸ਼ ਕਰ ਰਿਹਾ ਜਿਹਦੇ ਵਿੱਚ ਮੈਂ 4 ਰੋਲ ਪਲੇ ਕੀਤੇ ਆ ਤੇ ਇਹ ਜਿਹੜੇ ਹੈਗਾ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਡਿਸਕਸ ਕਰਨੀਆਂ ਹੁੰਦੀਆਂ ਹਿਚਕੀ ਬਾਰੇ, ਜਿਹਨੂੰ ਆਪਾਂ ਹਿਕਅਪ ਕਹਿ ਦਿੰਦੇ ਆ। ਤੇ ਆਓ ਦੇਖੀਏ ਫਿਰ ਪਿੰਡਾਂ ਵਾਲੇ ਕਿੱਦਾਂ ਡੀਲ ਕਰਦੇ ਆ ਹਿਕਅਪ ਦੇ ਨਾਲ। ਤਾਂ ਯਾਰ ਏਸੀ ਲਵਾੜਾ ਖਾਂ, ਇੰਨੀ ਗਰਮੀ ਆ। ਏਸੀ ਨਹੀਂ ਤਾਂ ਇਹਨੂੰ ਡੁੱਬਣਿਆ ਤੈਨੂੰ ਲਪੇੜਿਆਂ ਦੀ ਘਾਟ ਆ। ਭਾਲਦਾ ਏਸੀ ਤੇਰੇ ਵਾਸਤੇ ਤਾਂ ਕੋਈ ਦਾਤੀ ਪੁਰਾਣਾ ਛੱਡੇ। ਕਰਦਾ ਕੀ ਆ, ਵੱਡਾ ਗਰਮੀ ਵਾਲਾ। ਕੀ ਯਾਰ ਤਾਂ ਤੂੰ 24 ਘੰਟੇ ਅਖਬਾਰ ਹੀ ਪੜ੍ਹੀ ਜਾਂਦਾ ਯਾਰ। ਤਾਂ ਅੱਜ ਵੇ ਭਾਈ ਤੂੰ ਕਦੇ ਚੁੱਪ ਵੀ ਕਰ ਦਿਆ ਕਰ, ਪੜ੍ਹ ਲੈਂਦੇ ਗਰੀਬ ਨੂੰ ਭੋਰਾ ਖਬਰਾਂ। ਪੁੱਛਣਾ ਯਾਰ ਤਾਂ ਮੈਂ ਹੁਣੇ ਰੋਟੀ ਖਾ ਕੇ ਹਟਿਆ ਸੀਗਾ ਜਦੋਂ 11 ਕੁ ਵਜੇ। ਉਦੋਂ ਦੀ ਹਿਚਕੀ ਲੱਗੀ ਪਈ ਆ ਪਤੰਦਰ ਦੀ ਯਾਰ, ਪਤਾ ਹੀ ਨਹੀਂ ਲੱਗਦਾ ਕੀ ਚੱਕਰ ਹੈ ਹਿਚਕੀ ਦਾ। ਹਾਂ ਮੈਂ ਕੀ ਪੜ੍ਹੀ ਜਾਂਦਾ, ਹਿਚਕੀ ਦੇ ਕਾਰਨ ਹੋਈਆਂ 3 ਮੌਤਾਂ, ਉਹ ਵੀ ਜਵਾਨ ਬੱਚਿਆਂ ਦੀਆਂ। ਤਾਂ ਮੈਂ ਮੰਨ ਤਾਂ ਲੈਣਾ ਸੀਗਾ ਕਿ ਹਿਚਕੀ ਨਾਲ ਮੌਤ ਹੋ ਜਾਂਦੀ ਆ, ਪਰ ਜੇ ਮੋਬਾਈਲ ਸਿੱਧਾ ਫੜਦਾ ਨਾ ਫਿਰ ਜ਼ਿਆਦਾ ਵਧੀਆ ਰਹਿਣਾ ਸੀ। ਮੈਂ ਤਾਂ ਭਾਈ ਪੁੱਠਾ ਹੀ ਪੜ੍ਹੀ, ਉਹ ਹਿਚਕੀ ਨਹੀਂ ਕੁਛ ਹੋਰ ਲਿਖਿਆ ਸੀਗਾ ਆਪਾਂ ਤਾਂ ਥੋੜਾ ਜਿਹਾ ਹੌਲੀ ਬੋਲ, ਆ ਮਾਤਾ ਨੂੰ ਨਾ ਸੌਂਦੀ, ਤੈਨੂੰ ਪਤਾ ਤਾਂ ਹੈ ਮਾਤਾ ਕਿੰਨੀ ਵਹਿਮਣ ਆ। ਹਾਂ ਚੱਲ ਹੌਲੀ ਬੋਲ ਲੈਨੇ ਆ। ਨਹੀਂ ਪ੍ਰੀਤਾ, ਹਾਂ ਤੇਰੇ ਮੁੰਡੇ ਨੂੰ ਤਾਂ ਹਿਚਕੀ ਹੋਈ ਪਈ ਆ। ਆ ਭਾਈ ਤੁਸੀਂ ਭਾਵੇਂ ਕੀ ਗੱਲਾਂ ਕਰੀ ਜਾਂਦੇ ਦੋਨੇ ਜਣੇ ਰਲ ਕੇ, ਤੇ ਉਹ ਹਿਚਕੀ ਵੀ ਬੜੀ ਚੜਦੀ ਲੱਗੀ। ਜੇਠਾ ਤੈਨੂੰ ਲੱਗੀ ਆ ਕਿ ਪੁੱਤ ਤੈਨੂੰ ਲੱਗੀ ਆ? ਹਿਚਕੀ ਮੈਂ ਲਾ ਕੇ ਹਟੀ ਆਪਦੀ ਲਿਆਜਨ ਨੂੰ ਫੋਨ, ਕਹਿੰਦੀ ਆ ਕਿ ਮੇਰੇ ਘਰ ਵਾਲੇ ਨੂੰ ਫੋਨ ਲੱਗੀ ਹੋਈ ਸੀ ਹਿਚਕੀ, ਤੇ ਭੂਤ ਪ੍ਰੇਤ ਸੀਗੀ ਉਹਦੇ ਵਿੱਚ ਚਿੰਬੜੇ ਹੋਏ। ਤੂੜੀਨਾਥ ਬਾਬੇ ਨੇ ਦੱਸਿਆ ਆਪਣੇ ਨੇ ਸਖਣਾ, ਉਹਦੇ 'ਚ ਕਿੰਨੀਆਂ ਸ਼ਕਤੀਆਂ। ਪ੍ਰੀਤੋ ਮੈਨੂੰ ਇਉਂ ਹੀ ਲੱਗਦਾ ਕਿ ਭੂਤ ਪ੍ਰੇਤ ਦਾ ਸਾਇਆ ਇਹਦੇ ਤੇ। ਆਪਾਂ ਲੈ ਚੱਲੀਏ ਤੂੜੀਨਾਥ ਦੇ, ਉਹ ਕਰੂ ਇਹਨੂੰ ਸਿੱਧਾ, ਕੱਢੂ ਇਹਦੀਆਂ ਭੂਤਾਂ ਪ੍ਰੇਤਾਂ ਸਾਰੀਆਂ। ਹਾਂ ਮੈਨੂੰ ਲੱਗਦਾ ਤੂੜੀਨਾਥ ਬਾਬੇ ਦਾ ਫੋਨ ਆਈ ਜਾਂਦਾ। ਹੈਲੋ ਹਾਂਜੀ ਤੂੜੀਨਾਥ ਬਾਬਾ ਜੀ। ਬਾਬਾ ਜੀ ਕਿੰਨੀ ਜਾਣੀ ਜਾਣ ਹੋ ਤੁਸੀਂ ਬਾਬਾ ਜੀ, ਥੋਨੇ ਗੱਲਾਂ ਕਰੀ ਜਾਂਦੀ ਸੀ ਅਸੀਂ ਬਸ। ਹਾਂਜੀ ਬਾਬਾ ਜੀ ਆਪਣੇ ਨੂੰ ਨਾ ਭੈੜੇ ਮੂੰਹ ਵਾਲੇ ਨੂੰ ਹਿਚਕੀ ਲੱਗ ਗਈ ਬਾਬਾ ਜੀ। ਬਾਬਾ ਜੀ ਅਸੀਂ ਤੁਹਾਡੇ ਕੋਲੇ ਆਉਣੇ ਇੱਥੇ। ਜਾ ਯਾਰ ਮੈਂ ਐਵੇਂ ਨਹੀਂ ਜਾਣਾ ਮਾਤਾ, ਐਵੇਂ ਮਾਰੀ ਜਾਨੀ ਆ ਗੱਪ ਛੜੱਪ ਜੇ। ਇਹ ਨਾ ਕਰ, ਅੱਗੇ ਆਪਣੇ ਤੇਰੇ ਤਾਏ ਨੂੰ ਵੀ ਲੱਗ ਗਈ ਸੀਗੀ ਹਿਚਕੀ, ਉਹ ਚਿਰ ਦੀ ਗੱਲ ਆ, ਅਸੀਂ ਉੱਥੋਂ ਲੈ ਕੇ ਗਏ ਸੀ, ਫਿਰ ਬਾਬੇ ਨੇ ਭਾਸ਼ਣ ਦਿੱਤੀ ਸੀਗੀ ਆਪਦੀ। ਪੁੱਤ ਇਹ ਨਾ ਕਰ, ਆਪਾਂ ਚੱਲ ਵੜਦੇ ਆ। ਆਪੇ ਤੁਰੀ ਜਾ। ਹਾਂ ਨਾ ਦਫਾ ਹੋਣਾ ਨਾ ਹੋਵੇ ਤਾਂ ਆਹੋ ਫਿਰ ਕਰਦਾ ਕੀ ਆ ਭੈੜੇ ਮੂੰਹ ਵਾਲਾ। ਚਾ ਫਿਰ ਮੈਂ ਤਾਂ ਕੱਲੀ ਜਾਨੀ ਆ, ਨਾ ਜਾ। ਪ੍ਰਣਾਮ ਬਾਬਾ ਜੀ, ਪੈਰੀ ਪੈਨੀ। ਪ੍ਰਣਾਮ ਬੱਚਾ, ਆਓ ਬੈਠੋ। ਬਾਬਾ ਜੀ ਮੇਰੇ ਮੁੰਡੇ ਨੂੰ ਨਾ ਕਾਫੀ ਚਿਰ ਤੋਂ ਹਿਚਕੀ ਹੋਈ ਵੀ ਅੱਜ ਦੀ, ਤੇ ਬਾਬਾ ਜੀ ਕਿਰਪਾ ਕਰਕੇ ਕੋਈ ਨਾ ਕੋਈ ਕਿਰਪਾ ਕਰੋ ਤੇ ਮੈਨੂੰ ਦੱਸੋ ਵੀ ਹਿਚਕੀ ਕਿਉਂ ਹੋਈ ਆ, ਤੇ ਇਹਦਾ ਸਾਧਨ ਦੱਸੋ ਬਾਬਾ ਜੀ। ਓਮ ਬ੍ਰੀਮ ਤ੍ਰੀਮ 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 ਤ੍ਰੀਮ। ਮੈਨੂੰ ਲੱਗ ਪਤਾ ਬੇਟਾ, ਤੁਹਾਡਾ ਬੱਚਾ ਤੇ ਤੁਹਾਡਾ ਜੇਠ ਤੜਕੇ ਜੰਗਲ ਪਾਣੀ ਗਏ ਸੀ ਬੇਟਾ, ਉਦੋਂ ਬਾਅਦ ਚੋਂ ਸੰਧੂਰੀ ਨੇ ਉਹਦਾ ਪਿੱਛਾ ਕੀਤਾ। ਓਮ ਬ੍ਰੀਮ ਤ੍ਰੀਮ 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 ਤ੍ਰੀਮ। ਉਹ ਸੰਧੂਰੀ ਦੇ ਕਾਰਨ ਹੀ ਤੁਹਾਡੇ ਬੱਚੇ ਨੂੰ ਹਿਚਕੀ ਆਉਂਦੀ ਆ। ਜੇ ਤੁਸੀਂ ਇਸ ਸੰਧੂਰੀ ਦੀ ਆਤਮਾ ਤੋਂ ਬਚਣਾ ਚਾਹੁੰਦੇ ਆ ਤਾਂ ਤੁਹਾਨੂੰ 5000 ਰੁਪਇਆ ਮੈਨੂੰ ਦੇਣਾ ਪਊਗਾ। ਬ੍ਰੀਮ ਤ੍ਰੀਮ ਤ੍ਰੀਮ। ਬੂ ਮੈਂ ਮੱਚ ਗਈ ਬਾਬਾ ਜੀ, ਇਹ ਹੋਣੀ ਨਾ ਹੋਣ ਦਿਓ ਬਾਬਾ ਜੀ। ਬਾਬਾ ਜੀ ਮੇਰਾ ਤਾਂ ਕੱਲਾ ਮੁੰਡਾ ਬਾਬਾ ਜੀ, ਭਾਵੇਂ 5 ਦਾ ਵੀ 10,000 ਲੱਗ ਜੇ ਬਾਬਾ ਜੀ, ਆ ਸੰਧੂਰੀ ਨੂੰ ਫੜ ਲਓ ਬਾਬਾ ਜੀ। ਅਸੀਂ ਤਾਂ ਬਾਹਲੇ ਪਰੇਸ਼ਾਨ ਆ ਬਾਬਾ ਜੀ, ਇਹਨੂੰ ਤਾਂ 2 ਘੰਟੇ ਹੋ ਗਏ ਬਾਬਾ ਜੀ, ਹਿਚਕੀ ਨਹੀਂ ਹਟਦੀ ਬਾਬਾ ਜੀ। ਬਾਬਾ ਜੀ ਮੈਂ ਹੁਣੇ ਆਈ ਤੇ 5,000 ਦਾ ਵੀ ਮੈਂ 7,000 ਲੈ ਕੇ ਆਉਂ ਬਾਬਾ ਜੀ, ਤੇ ਬਸ ਇਹਦੀ ਹਿਚਕੀ ਠਾ ਰਿਓ ਬਾਬਾ ਜੀ। ਜੇਠਾ ਵੇ ਤਾਂ ਹੋਣੀ ਹੋ ਗਈ, ਜੇ ਤੁਸੀਂ ਤੜਕੇ ਦੋਨੇ ਜੰਗਲ ਪਾਣੀ ਗਏ ਸੀ, ਤੁਹਾਡੇ ਮਗਰ ਤਾਂ ਆਤਮਾ ਲੱਗ ਗਈ ਸੰਧੂਰੀ। ਵੇ ਜੇਠਾ ਉਹਦੇ ਕਰਕੇ ਹਿਚਕੀ ਨਹੀਂ ਹਟਦੀ ਇਹਨੂੰ। ਬਾਬਾ ਜੀ ਨੇ ਹੁਣ ਕਿਹਾ 5,000 ਰੁਪਇਆ ਲੈ ਕੇ ਆ, ਤੇ 1 ਬੋਤਲ ਲੈ ਕੇ ਆਈ, ਉਹਦੇ ਵਿੱਚ ਭੂਤ ਨੂੰ ਕੈਦ ਕਰੂੰਗਾ ਮੈਂ। ਓਹੋ ਮਾਤਾ 5,000 ਨਹੀਂ ਦੇਣ ਦੀ ਲੋੜ। ਮੈਂ ਮਨਜੋਤ ਦੇ ਪਾਪਾ ਨੂੰ ਫੋਨ ਲਾਇਆ ਸੀ, ਉਹ ਚੰਗੇ ਡਾਕਟਰ ਆ ਇੱਕ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਤੇਰਾ ਖਾਣਾ ਅਟਕਿਆ ਵਾ ਬਾਈ, ਖਾਣ ਵਾਲੀ ਪਾਈਪ ਦੇ ਵਿੱਚ ਇੱਥੇ ਜਿਹੜੀ ਹੁੰਦੀ ਆ,
ਤੇ ਉਹ ਕਹਿੰਦੇ ਪਾਣੀ ਪੀ ਜਾਂ ਕੋਈ ਹੋਰ ਲਿਕੁਇਡ ਚੀਜ਼ ਪੀ। ਤੇ ਮੈਂ ਪਾਣੀ ਪੀਤਾ 2-3 ਗਲਾਸ ਤੇ ਉਹ ਖਾਣਾ ਥੱਲੇ ਹੋ ਗਿਆ ਤੇ ਹਿਚਕੀ ਹਟ ਗਈ। ਐਵੇਂ ਤੁਹਾਡਾ ਤੂੜੀ ਨਾ, ਤਾਂ ਮੈਂ ਉਹਦੀ ਤੂੜੀ ਨੂੰ ਅੱਗ ਲਾਇਆ ਭੈੜੇ ਮੂੰਹ ਵਾਲੇ ਦੀ ਨੂੰ, ਜੇ ਹੁਣ ਮੈਨੂੰ ਕਦੇ ਉਹਦਾ ਨਾਂ ਸੁਣਿਆ ਘਰੇ ਤਾਂ। ਮਤਲਬ ਉਹ ਦਰੀਮ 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 ਝੂਠ ਬੋਲਦਾ ਸੀਗਾ। ਉਹ ਮੈਨੂੰ ਲੱਗਦਾ ਹੀ ਸੀਗਾ, ਮੈਨੂੰ ਪਹਿਲਾਂ ਹੀ ਪਤਾ ਲੱਗੀ ਜਾਂਦਾ ਸੀਗਾ। ਐਵੇਂ ਗੱਪ ਚੜਾਪ ਮਾਰੀ ਜਾਂਦਾ ਉਹਦੇ ਕੋਲ। ਇਹ ਆਹੋ ਫਿਰ ਕਿਹੜਾ ਪਤਾ ਨਹੀਂ ਲੱਗਦਾ। ਉਹ ਇੰਨਾ ਮੇਰੇ ਚ ਦਿਮਾਗ, ਮੈਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ। ਮੈਂ ਤਾਂ ਐਵੇਂ ਗੱਪ ਚੜਾਪ ਮਾਰੀ ਜਾਂਦੀ ਸੀ ਕਿ 5 ਦਾ 7 ਲੈ ਲਿਓ, ਮੈਂ ਤਾਂ ਡੱਕਾ ਨਹੀਂ ਸੀ ਦੇਣਾ। ਆਹੋ ਪਿਛਲੀ ਵਾਰੀ ਤਾਂ ਅਸੀਂ 10,000 ਦੇ ਕੇ ਛੁੱਟੇ ਸੀਗੇ। ਇਹ ਤਾਂ ਐਵੇਂ ਪਖੰਡੀ ਬੈਠਾ ਭੈੜੇ ਮੂੰਹ ਵਾਲਾ। ਮੈਂ ਤਾਂ ਕਹਿਣਾ ਕਿਸੇ ਦਿਨ ਨਾ ਇਹਦੇ ਤੇ ਕਟਾਪਾਂ ਫੇਰੇ ਪੁਲਿਸ ਆ ਕੇ। ਹਾਂਜੀ ਕੀ ਹਾਲ ਚਾਲ ਗਾਈਸ, ਹੋਪ ਸੋ ਸਾਰੇ ਵਧੀਆ ਹੋਣਗੇ। ਗਾਈਸ ਇਹ ਵੀਡੀਓ ਦਾ ਮੰਤਵ ਕੀ ਸੀ, ਮੇਰਾ ਮੋਟਿਵ ਕੀ ਸੀ, ਮੈਂ ਕਿਉਂ ਬਣਾਈ ਇਹ ਵੀਡੀਓ। ਕਈ ਬੰਦੇ ਜਿਵੇਂ ਹਿਚਕੀ ਨੂੰ ਇੱਥੇ ਮੰਨਿਆ ਗਿਆ ਐਜ਼ ਏ ਮਤਲਬ ਕਿ ਇਹ ਬਾਬੇ ਤੋਂ ਠੀਕ ਹੋਊਗੀ, ਕਈ ਬੰਦੇ ਕਰੋਨਾ ਵਾਇਰਸ ਨੂੰ ਵੀ ਮੰਨੀ ਬੈਠੇ ਆ। ਇਹਦੀ ਇੱਕ ਐਗਜ਼ਾਮਪਲ ਹੈਗੀ ਆ ਕਿ ਹੁਣੇ ਇੱਕ ਵੀਡੀਓ ਆਈ ਆ, ਉਹਦੇ ਵਿੱਚ ਨਿਊਜ਼ ਰਿਪੋਰਟਰ ਪੁੱਛ ਰਹੀ ਹੁੰਦੀ ਆ ਕਿ ਤੁਸੀਂ ਕਿਸੇ ਲੇਡੀ ਤੋਂ ਪੁੱਛਦੀ ਆ ਵੀ ਤੁਸੀਂ ਕੀ ਕਰ ਰਹੇ ਹੋ ਤਾਂ ਜੋ ਕਰੋਨਾ ਵਾਇਰਸ ਤੋਂ ਬਚ ਸਕੋ। ਉਹ ਕਹਿੰਦੀ ਆ ਕਿ ਸਾਨੂੰ ਤਾਂ ਹੋਣਾ ਹੀ ਨਹੀਂ ਕਰੋਨਾ ਵਾਇਰਸ, ਇਸ ਤਾਂ ਸੰਗ ਦੇ ਵਿੱਚ ਜਾਂਦੇ ਆ। ਸੋ ਗਾਈਜ਼ ਉੱਦਾਂ ਦੇ ਵਹਿਮਾਂ ਭਰਮਾਂ ਤੋਂ ਦੂਰ ਰਹੋ ਪਲੀਜ਼। ਵੇਖੋ ਕਿੰਨਾ ਮਾਡਰਨ ਜ਼ਮਾਨਾ ਹੋ ਗਿਆ, ਜਨਤਾ ਫਿਰ ਵੀ ਨਹੀਂ ਇੱਦਾਂ ਦੀਆਂ ਚੀਜ਼ਾਂ ਤੋਂ ਹਟਦੀ, ਪਤਾ ਨਹੀਂ ਕੀ ਚੱਕਰ ਆ, ਠੀਕ ਆ। ਸੋ ਪਲੀਜ਼ ਉੱਦਾਂ ਦੀਆਂ ਚੀਜ਼ਾਂ ਤੋਂ ਦੂਰ ਰਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।